ਗੁਰੂਆਂ ਦੀ ਚਰਨ ਛੋਹ ਵਾਲੀਆਂ ਇਤਿਹਾਸਿਕ ਇਮਾਰਤਾਂ ਨੂੰ ਬਰਬਾਦ ਨਾ ਕੀਤਾ ਜਾਵੇ ਬਲਕਿ ਉੱਥੇ ਧਾਰਮਿਕ ਸਥਾਨ ਦੀ ਉਸਾਰੀ ਕੀਤੀ ਜਾਵੇ ਕਿਉਂਕਿ ਇਹਨਾਂ ਇਤਿਹਾਸਕ ਸਥਾਨਾਂ ਨਾਲ ਸਿੱਖ ਸੰਗਤਾਂ ਦੀਆਂ ਭਾਵਨਾਵਾਂ ਜੁੜੀਆਂ ਹੁੰਦੀਆਂ ਨੇ। ਇਹਨਾਂ ਸ਼ਬਦਾਂ ਦਾ ਪ੍ਰਗਟਾਵਾ ਸਾਬਕਾ ਡਿਪਟੀ ਸਪੀਕਰ ਬੀਰ ਦਵਿੰਦਰ ਸਿੰਘ ਨੇ ਬਸੀ ਸਾਹਿਬ ਜੇਲ੍ਹ ਨੂੰ ਮੁੜ ਜੇਲ੍ਹ ਨਾ ਬਣਾ ਕੇ ਇੱਥੇ ਧਾਰਮਿਕ ਸਥਾਨ ਦੀ ਉਸਾਰੀ ਕਰਨ ਲਈ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਦੇ ਨਾਮ ਇੱਕ ਮੰਗ ਪੱਤਰ ਡਿਪਟੀ ਕਮਿਸ਼ਨਰ ਫਤਿਹਗੜ੍ਹ ਸਾਹਿਬ ਪ੍ਰਸ਼ਾਂਤ ਕੁਮਾਰ ਗੋਇਲ ਨੂੰ ਸੌਂਪਣ ਉਪਰੰਤ ਪੱਤਰਕਾਰਾਂ ਨੂੰ ਜਾਣਕਾਰੀ ਦੇਣ ਮੌਕੇ ਕੀਤਾ। ਉਹਨਾਂ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਨੂੰ ਜ਼ੋਰਦਾਰ ਅਪੀਲ ਕੀਤੀ ਕਿ ਬਸੀ ਪਠਾਣਾ ਦੀ ਪੁਰਾਤਨ ਜੇਲ੍ਹ ਦੀ ਜ਼ਮੀਨ ਦੀ ਨਿਸ਼ਾਨਦੇਹੀ ਕਰਕੇ ਇਸ ਦੀ ਪੁਰਾਤਨ ਇਮਾਰਤ ਦਾ ਕਬਜ਼ਾ ਤੁਰੰਤ ਪੁਰਾਤਤਵ ਵਿਭਾਗ ਦੇ ਹਵਾਲੇ ਕਰਕੇ ਇਸ ਦੀ ਪੁਰਾਣੀ ਦਿੱਖ ਨੂੰ ਬਰਕਰਾਰ ਰੱਖਣ ਲਈ ਮੁਰੰਮਤ ਦਾ ਕੰਮ ਤੁਰੰਤ ਸ਼ੁਰੂ ਕਰਵਾਇਆ ਜਾਵੇ ਅਤੇ ਇਸ ਸਾਰੇ ਕਾਰਜ ਲਈ ਲੋੜੀਂਦੀ 10 ਕਰੋੜ ਦੀ ਰਾਸ਼ੀ ਪੁਰਾਤਤਵ ਵਿਭਾਗ ਨੂੰ ਫੌਰੀ ਤੌਰ ਤੇ ਜਾਰੀ ਕੀਤੀ ਜਾਵੇ। ਉਹਨਾਂ ਕਿਹਾ ਕਿ ਚੰਗਾ ਹੋਵੇਗਾ ਕਿ ਬਸੀ ਪਠਾਣਾ ਦੀ ਜੇਲ੍ਹ ਦੇ ਇਰਦ ਗਿਰਦ ਦੇ ਵਿਕਾਸ ਅਤੇ ਸੁੰਦਰੀਕਰਨ ਦੀ ਯੋਜਨਾ ਵਾਸਤੇ ਵੀ ਪੰਜਾਬ ਸਰਕਾਰ ਵੱਲੋਂ ਘੱਟੋ ਘੱਟ 10 ਕਰੋੜ ਦੀ ਹੋਰ ਵਾਧੂ ਰਾਸ਼ੀ ਜਾਰੀ ਕੀਤੀ ਜਾਵੇ ਤਾਂ ਕਿ ਸਮੁੱਚੇ ਨਿਰਮਾਣ ਕਾਰਜ ਇੱਕੋ ਵੇਲੇ ਸਮੇਂ ਸਿਰ ਨੇਪਰੇ ਚਾੜੇ ਜਾ ਸਕਣ। ਇਸ ਮੌਕੇ ਉਹਨਾਂ 27 ਜੁਲਾਈ ਨੂੰ ਬਸੀ ਸਾਹਿਬ ਜੇਲ੍ਹ ਵਿੱਚ ਧਾਰਮਿਕ ਸਮਾਗਮ ਦੀ ਗੱਲ ਵੀ ਕੀਤੀ ਤੇ ਕਿਹਾ ਕਿ ਇਸ ਦੀ ਲਿਖਤੀ ਆਗਿਆ ਵੀ ਪ੍ਰਸ਼ਾਸਨ ਤੋਂ ਲੈ ਲਈ ਜਾਵੇਗੀ। ਇਸ ਮੌਕੇ ਡਿਪਟੀ ਕਮਿਸ਼ਨਰ ਫਤਿਹਗੜ੍ਹ ਸਾਹਿਬ ਪ੍ਰਸ਼ਾਂਤ ਕੁਮਾਰ ਗੋਇਲ ਨੇ ਕਿਹਾ ਕਿ ਸਾਬਕਾ ਡਿਪਟੀ ਸਪੀਕਰ ਬੀਰ ਦਵਿੰਦਰ ਸਿੰਘ ਵੱਲੋਂ ਇਲਾਕੇ ਦੇ ਲੋਕਾਂ ਨੂੰ ਨਾਲ ਲੈ ਕੇ ਮੰਗ ਪੱਤਰ ਦਿੱਤਾ ਗਿਆ ਹੈ ਉਸ ਤੇ ਵਿਸ਼ੇਸ਼ ਧਿਆਨ ਦਿੱਤਾ ਜਾਵੇਗਾ ਕਿਉਂਕਿ ਇਸ ਸੰਬੰਧੀ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਵੱਲੋਂ ਉਹਨਾਂ ਦੀ ਵਿਸ਼ੇਸ਼ ਡਿਊਟੀ ਲਗਾ ਕੇ ਬੜਦੀ ਰਿਪੋਰਟ ਕਰਨ ਦੀ ਡਿਊਟੀ ਲਗਾਈ ਗਈ ਹੈ। ਇਸ ਲਈ ਉਹ ਇਹਨਾਂ ਵੱਲੋਂ ਦਿੱਤੇ ਮੰਗ ਪੱਤਰ ਨੂੰ ਨਾਲ ਲਗਾ ਕੇ ਸਰਕਾਰ ਤੱਕ ਪਹੁੰਚਾਉਣਗੇ। ਪ੍ਰੋਫੈਸਰ ਪਿਆਰਾ ਸਿੰਘ ਪਦਮ ਹੋਰਾਂ ਦੀ ਇਹਦੇ 'ਚ ਸਾਰੇ ਹਵਾਲੇ ਜਿਹੜੇ ਨੇ ਮੌਜੂਦ ਨੇ, ਉਹਦੇ 'ਚ ਪੁਰਾਣੀਆਂ ਜਿਹੜੀਆਂ ਵਹੀਆਂ ਹੈਗੀਆਂ ਨੇ ਉਹਨਾਂ ਦੇ ਵੀ ਉਹਨਾਂ ਨੇ ਭੱਟ ਵਹੀਆਂ ਦੇ ਹਵਾਲੇ ਸਾਰੇ ਦਿੱਤੇ ਹੋਏ। ਦੂਸਰੀ ਕਿਤਾਬ ਜਿਹੜੀ ਹੈ ਇਹ ਵੀ ਪੰਜਾਬੀ ਯੂਨੀਵਰਸਿਟੀ ਦੀ ਪ੍ਰਕਾਸ਼ਿਤ ਹੈ, ਗੁਰੂ ਤੇਗ ਬਹਾਦਰ ਜੀਵਨ ਅਤੇ ਰਚਨਾ, ਇਹ ਜੁਆਇੰਟਲੀ ਲਿਖੀ ਹੈ ਡਾਕਟਰ ਫੌਜਾ ਸਿੰਘ ਜਿਹੜੇ ਹੈੱਡ ਆਫ ਦੀ ਡਿਪਾਰਟਮੈਂਟ ਸੀ ਔਰ ਡਾਕਟਰ ਤਾਰਨ ਸਿੰਘ ਉਹ ਵੀ ਰਿਲੀਜੀਅਸ ਸਟੱਡੀ ਦੇ ਹੈੱਡ ਆਫ ਦੀ ਡਿਪਾਰਟਮੈਂਟ ਸੀਗੇ। ਇਹ ਦੋਨਾਂ ਨੇ ਸਾਂਝੇ ਤੌਰ 'ਤੇ ਲਿਖੀ ਹੈ, ਇਹਦੇ 'ਚ ਵੀ ਸਾਰੀ ਭੱਟ ਵਹੀਆਂ ਦੇ ਹਵਾਲਿਆਂ ਨਾਲ ਸਾਰਾ ਕੁਛ ਸਾਬਿਤ ਕੀਤਾ ਹੋਇਆ ਕਿ ਗੁਰੂ ਸਾਹਿਬ ਉੱਥੇ ਇੰਨਾ ਟਾਈਮ ਰਹੇ। ਇਸੇ ਤਰ੍ਹਾਂ ਗੁਰੂ ਕੀਆਂ ਸਾਖੀਆਂ, ਇਹ ਵੀ ਬੜਾ ਰੈਲੇਵੈਂਟ ਹਵਾਲਾ, ਇਹ ਪ੍ਰੋਫੈਸਰ ਪਿਆਰਾ ਸਿੰਘ ਪਦਮ ਅਤੇ ਗਿਆਨੀ ਗਰਜਾ ਸਿੰਘ। ਗਿਆਨੀ ਗਰਜਾ ਸਿੰਘ ਇੱਕ ਐਸੇ ਸ਼ਖਸ ਸੀ ਜਿਨ੍ਹਾਂ ਕੋਲ ਭੱਟ ਵਹੀਆਂ ਦੇ ਖਰੜੇ ਜਿਹੜੇ ਸੀ ਉਹ ਮੌਜੂਦ ਸੀਗੇ। ਇਹ ਉਸ 'ਤੇ ਉਹਦੇ ਅੰਦਰਾਜਾਂ ਦੇ ਆਧਾਰ 'ਤੇ ਇਹ ਕਿਤਾਬ ਜਿਹੜੀ ਹੈਗੀ ਹੈ ਇਹ ਉਹਨਾਂ ਵੱਲੋਂ ਲਿਖੀ ਗਈ ਹੈ। ਇਹ ਵੀ ਸਾਰੇ ਹਵਾਲੇ ਡੀ ਸਾਹਿਬ ਨੂੰ ਦੇ ਦਿੱਤੇ ਨੇ। ਆਪਦਾਪ ਸਮਾਗਮ ਮਨਾਵਾਂਗੇ, ਅਸੀਂ ਡੀ ਸੀ ਸਾਹਿਬ ਨੂੰ ਜ਼ਬਾਨੀ ਕਹਿ ਦਿੱਤਾ ਕਿ ਉਹਦੀ ਮਨਜ਼ੂਰੀ ਦਿੱਤੀ ਜਾਏ। ਲਿਖਤੀ ਤੌਰ 'ਤੇ ਵੀ ਬਸੀ ਦੀ ਗੁਰਦੁਆਰਾ ਕਮੇਟੀ ਇੱਕ ਅੱਧੇ ਦਿਨ 'ਚ ਉਹਨਾਂ ਨੂੰ ਲਿਖ ਕੇ ਦੇਵੇਗੀ। ਜੇਲ੍ਹ ਅਸੀਂ ਕਿਸੇ ਕੀਮਤ 'ਤੇ ਹੁਣ ਉੱਥੇ ਦੁਬਾਰਾ ਨਹੀਂ ਬਣ ਦੇਣੀ। ਅਸੀਂ ਅਮਰਿੰਦਰ ਸਿੰਘ ਨੂੰ ਲਿਖ ਕੇ ਭੇਜਤਾ, ਹੁਣ ਵਾਲ ਉਹਨਾਂ ਦੇ ਪਾੜੇ 'ਚ ਆ। ਉਹ 17 'ਚ ਇੱਥੇ ਫਤਿਹਗੜ੍ਹ ਸਾਹਿਬ ਕਹਿ ਕੇ ਗਏ ਸੀ ਕਿ ਗੁਰੂ ਮਹਾਰਾਜ ਦੀ ਯਾਦਗਾਰ ਬਣੇਗੀ ਔਰ ਉਸ ਤੋਂ ਬਾਅਦ ਉੱਥੇ ਕੋਈ ਕਾਰਵਾਈ ਨਹੀਂ ਹੋਈ। ਅਸੀਂ ਚਾਹੁੰਦੇ ਹਾਂ ਵੀ ਪੁਰਾਤੱਤਵ ਵਿਭਾਗ ਉਹਦਾ ਕਬਜ਼ਾ ਲੈ ਕੇ ਪਹਿਲਾਂ ਤਾਂ ਉਹਦਾ ਜਿਹੜਾ ਹਿੱਸਾ ਢੇਹਾ ਉਹਨੂੰ ਰਿਸਟੋਰ ਕੀਤਾ ਜਾਏ ਔਰ ਇਹ ਜਾਂ ਸਥਾਨਕ ਕਮੇਟੀ ਦੇ ਹਵਾਲੇ ਕਰ ਦਿੱਤੀ ਜਾਏ ਸਾਰੀ ਜੇਲ੍ਹ, ਜਾਂ ਸ਼੍ਰੋਮਣੀ ਕਮੇਟੀ ਦੇ, ਜੇ ਸ਼੍ਰੋਮਣੀ ਕਮੇਟੀ ਕੋਈ ਇਨੀਸ਼ੀਏਟਿਵ ਲਵੇ ਤਾਂ ਉਹਨਾਂ ਨੂੰ ਦੇ ਦਿਓ ਕਿਉਂਕਿ ਇਹ ਅਸਲ ਗੁਰਦੁਆਰਾ ਇਤਿਹਾਸਕ ਬਣਨਾ ਹੈ ਅਤੇ ਇਹਦੀ ਦੇਖ ਰੇਖ ਹੋਰ ਥੋੜ੍ਹੇ ਸਮੇਂ ਬਾਅਦ ਸ਼੍ਰੋਮਣੀ ਕਮੇਟੀ ਕੋਲ ਚਲੀ ਜਾਏਗੀ। ਸੋ ਅਸੀਂ ਚਾਹੁੰਦੇ ਹਾਂ ਵੀ ਜਿਹੜਾ ਪ੍ਰਬੰਧ ਉਹ ਇਤਿਹਾਸਕ ਗੁਰਦੁਆਰਿਆਂ ਦਾ ਦੇਖਦੇ ਨੇ ਉਸੇ ਨਜ਼ਰੀਏ ਨਾਲ ਇਹਦਾ ਪ੍ਰਬੰਧ ਉਹਨਾਂ ਨੂੰ ਇਨੀਸ਼ੀਏਟਿਵ ਲੈ ਕੇ ਲੈਣਾ ਚਾਹੀਦਾ। ਅਸੀਂ ਇਸ ਮੈਮੋਰੰਡਮ ਦੀ ਕਾਪੀ ਇੱਕ ਹੁਣੇ ਗੁਰਦੁਆਰਾ ਮੈਨੇਜਰ ਨੂੰ ਵੀ ਦੇਵਾਂਗੇ ਤਾਂ ਕਿ ਉਹ
ਸਕੱਤਰ ਰੂਪ ਸਿੰਘ ਜੀ ਨੂੰ ਭੇਜ ਦੇਣ, ਚੀਫ ਸੈਕਟਰੀ ਜਿਹੜੇ ਸ਼੍ਰੋਮਣੀ ਕਮੇਟੀ ਦੇ ਨੇ, ਤਾਂ ਕਿ ਉਹ ਵੀ ਆਪਣਾ ਇਨੀਸ਼ੀਏਟਿਵ ਵਿਧੀਵਤ ਤਰੀਕੇ ਨਾਲ ਇਸ ਮਾਮਲੇ 'ਚ ਲੈਣ। ਅੱਜ ਵੀਰ ਦਵਿੰਦਰ ਜੀ ਦੇ ਨਾਲ ਜੋ ਇਲਾਕੇ ਦੇ ਕੁਛ ਸ਼ਖਸੀਅਤਾਂ ਸਰ ਮੇਰੇ ਕੋਲ ਆਈਆਂ ਸੀਗੀਆਂ, ਬੇਸਿਕਲੀ ਜੋ ਬੱਸੀ ਪਠਾਣਾ ਜੇਲ੍ਹ ਨੂੰ ਲੈ ਕੇ ਜੋ ਇਸ਼ੂ ਹੈਗਾ ਕਿ ਇੱਥੇ ਨੌਵੇਂ ਗੁਰੂ ਸ਼੍ਰੀ ਗੁਰੂ ਤੇਗ ਬਹਾਦਰ ਜੀ ਇੱਥੇ ਆਏ ਹੋਏ ਸੀ, ਉਸ ਦੇ ਬਾਰੇ ਕੁਛ ਹਿਸਟੋਰੀਕਲ ਰੈਫਰੈਂਸ ਦੇ ਕੇ ਗਏ ਨੇ, ਅਤੇ ਇਨਫੈਕਟ ਇੱਕ ਸਰਕਾਰ ਨੇ ਵੀ ਰਿਪੋਰਟ ਮੰਗੀ ਹੋਈ ਹੈ ਮੈਥੋਂ, ਮਾਂ ਜੋ ਮੰਤਰੀ ਜੀ ਨੇ, ਅਤੇ ਉਹਨਾਂ ਦੇ ਵਿੱਚ ਇਹਨਾਂ ਦਾ ਜੋ ਮੈਮੋਰੈਂਡਮ ਦਾ ਜ਼ਿਕਰ ਹੈ ਉਹ ਮੈਂ ਪਾ ਕੇ ਸਰਕਾਰ ਨੂੰ ਭੇਜ ਦਾਂਗਾ ਕੰਸਿਡਰੇਸ਼ਨ ਦੇ ਲਈ। ਫਤਿਹਗੜ੍ਹ ਸਾਹਿਬ ਤੋਂ ਪੰਜਾਬੀ ਸਰਗਰਮੀਆਂ ਲਈ ਬਹਾਦਰ ਸਿੰਘ ਟਵਾਲਾ ਦੀ ਰਿਪੋਰਟ।